मैं तुहानू अज एक ऐसा कमाद दिखाउण लग्या जिहड़ा पशुआं वाला कमाद आपां इह कह सकदे आ। तुहानू मगरले पासे इह चरी वर्गा दिखाई देऊगा, मक्की वर्गा दिखाई देऊगा चारा, पर असल दे विच सज्जणो इह कमाद आ। देखो इत्थे जूस वाली रेहड़ी लाई आ, इत्थे जूस कढ़ के इहदा किसानां नूं पिया के दिखाउणा है कि किन्ना क मिठा। आपां किसानां तों व्यू लैणे आ, भाप भी पी के देखांगे ते नाल दी नाल आपां किसानों तो भी व्यू लवेंगे कि वाकई किन्ना मिठा, किन्ना गुणकारी है, ये किन्ना क मिठा है, तो किन्ना निकलता एक किले चो किन्ना निकलता, बई एक स्केयर मीटर दे विचो किन्नी निकलूगी आपां तुहानू तोल के दिखाउने आ, ते किन्ना टोटल एक किले चो निकलूगी, किन्ने दिनां च तैयार हुंदी आ, की गुण हुंदे आ, औगण हुंदे आ, सारी गलबात आपां करदे आ। किसानों दे भी व्यू लवेंगे ते आपां इत्थे माहर बंदे आ जिहड़े उहनां तों भी पुछांगे। आ देखो आ मिणती गिणती इत्थे शुरू हो गई आ, जिथे इन्हां ने एक स्केयर मीटर यह वढ़नगे, एक स्केयर मीटर आ मिण रहे आ, ते एक किले दे विच 4000 स्केयर मीटर हुंदा, एक किले दे फिर मिण के की करनगे, एक स्केयर मीटर नूं वढ लैणगे, वढ के फिर की होऊगा कि उहनूं तोलिया जाऊगा कि किन्ने किलो हुंदी आ, फिर तोल के फिर उस बाद आप हिसाब लावांगे भी एक किले चो किन्नी निकलूगी। आपां फिलहाल यह मिणती गिणती कर रहे, उस जो वढ़नगे उदों तुहानूं वीडियो दिखाउणा, फिर उस बाद जो तुलूगी उदों तुहानूं वीडियो दिखाऊंगा। वढ़दे भाई विच वढ़ना जी, अंदरले अंदरले भाई, अंदरले अंदरले वढ़दे वीरे, चलदा पुत अंदरले अंदरले वढ़दे भाई। हाँ बस अंदरले अंदरले वढ़दे, मैं तो ना तह की बहर कट लिया करके। हाँ हाँ जी हाँ जी, चली जाता चली जाता ब्रिज चली जाता। आप नीमा बढ़ भाई, वह कहते तोल च घट जूगा उन्ना क, कोई गल नहीं, अद्धा किलो तो अपने आले पास से कड़े मन भी लैन गए भी इन्ना क हो जाता। चल कोई ना, ਜਿਹੜੇ ਦੋ ਟਾਂਡੇ ਰਹਿ ਗਏ ਉਹਨਾਂ ਰੋਕ ਜੋ ਜੀ, ਵੀਡੀਓ ਦੇ ਵਿੱਚ ਵੱਡਾਂਗੇ ਇੱਕ ਮਿੰਟ ਵਿੱਚ। ਨਹੀਂ ਚੱਲੀ ਜਾਂਦੀ ਹੈ, ਚੱਲੀ ਜਾਂਦੀ ਚੱਲੀ ਜਾਂਦੀ, ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਚੱਲੀ ਜਾਂਦੀ। ਆ ਲਓ ਜੀ ਲਓ, ਨਹੀਂ ਨਹੀਂ ਦੇਖ ਲਾ ਦਾਂਗੇ। वैसे तुसी एक गलती की जिहड़ी मैं देख ली है साहब जी, देख लिया साहब जी, आ बचाले जे ते इहदे है ही नहीं सीगे कोई दिक्कत, आदे विच विच वढ़ना जी, वैसे ही होर कर लेने हैं। नहीं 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 दिक्कत ही नहीं सर, आ ए तो चक्की नहीं है चल बस वीरे, बस आ वाला बढ़दा दे ए विच वाला टांडा बढ़ लगा, ओ जेड़ा रस्सा जिदे उत्तों दी लंघिया वा, ओ दो टांडे बढ़ लगा, तीन टांडे ने बढ़ लगा, बढ़ के ना ये बढ़ के चल बस बस ओके, विपरीत कर ले चालू। ये एक स्केयर मीटर दा बढ़िया एवरेज के एक स्केयर मीटर चो किन्ना हुंदा, हुण इहनू तोलदे आ किहड़े हिसाब नाल तोलणगे देखदे आ। कंडा कंडा हैगा हैगा हैगा, कंडा कित्थे आ कंडा, के हो जा थोड़े कोले इह जिहा इहनू तोलण वाला, हां लो जी अच्छा हां मैं कहा सी वाह कंडा है भाई इन्हां दा डिजिटल। आ हो गया पुत, बढ़ी गई एक मीटर वाला थां, आ जा हुण तां इधरले पासे ही आ जा, ऑन ऑफ हां सी हुण आ आ गया लग गया पता भाई हो गया 13 किलो 13 किलो 300 ग्राम, अज असल 400 दे नेड़े तेड़ी आ, हां जी 13 किलो 300 ग्राम। हां जी अपने नाल होणगे विवेक शर्मा जी अडवांटा कंपनी तो, ये मैगा स्वीट बी आ जिहड़ा बी तुहानू दिखा रहे हैं, जिहड़े च शहद वर्गी मिठास है,
ਤੇ ਜਿਹੜਾ ਇੱਕ ਸਕੇਅਰ ਮੀਟਰ ਜਿਹੜਾ ਆਪਾਂ ਵੱਢਿਆ ਸੀ ਤੇ ਉਹਦੇ ਵਿੱਚੋਂ 13 ਕਿਲੋ ਤੇ ਤਕਰੀਬਨ 350 ਗ੍ਰਾਮ ਨਿਕਲਿਆ। ਆਪਣੇ ਨਾਲ ਵਿਵੇਕ ਸ਼ਰਮਾ ਜੀ ਹੋਣਗੇ, ਆਪਾਂ ਸਾਰੀ ਗੁਣਵੱਤਾ ਪੁੱਛਦੇ ਹਾਂ ਇਹਨਾਂ ਤੋਂ ਕਿ ਕੀ ਗੁਣਵੱਤਾ ਰਹੂਗੀ ਇਹਦੀ, ਕਿੰਨਾ ਇਹ ਇੱਕ ਕਿੱਲੇ ਦੇ ਵਿੱਚ ਕਿੰਨਾ ਹੋ ਜੂਗਾ ਅਤੇ ਆਮ ਐਵਰੇਜ ਜਿਹੜੇ ਚਾਰੇ ਆ ਉਹ ਕਿੰਨੇ ਹੁੰਦੇ ਆ, ਆਮ ਕਿਸਾਨ ਨੂੰ ਜੇ ਬੀਜੂਗਾ ਤਾਂ ਕੀ ਫਾਇਦਾ ਹੋਊਗਾ, ਆਪਾਂ ਸਾਰੀ ਗੱਲਬਾਤ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਮੌਜੂਦ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸ਼ਰਮਾ ਜੀ, 13 ਕਿਲੋ 300 ਗ੍ਰਾਮ ਨਿਕਲਿਆ ਆ, ਜਿਹਨੂੰ ਕਿੱਲੇ ਨਾਲ ਗੁਣਾ ਕਰੀਏ, 4000 ਸਕੇਅਰ ਮੀਟਰ ਹੁੰਦਾ ਹੈ ਨਾ ਜੀ ਕਿੱਲੇ ਦੇ ਵਿੱਚ, ਤਾਂ ਕਿੰਨਾ ਹੋ ਜੂਗਾ ਟੋਟਲ ਮਾੜਾ ਜੋ? ਵੀਰ ਜੀ, ਤੁਸੀਂ ਸਭ ਨੇ ਦੇਖਿਆ, ਤੁਹਾਡੇ ਸਾਹਮਣੇ ਹੀ ਹੋਇਆ ਪ੍ਰਦਰਸ਼ਨੀ ਦਾ ਇਹ ਸਾਰਾ ਕੁਛ ਜੀ। ਅਗਰ 13 ਕਿਲੋ ਅਸੀਂ ਇੱਕ ਸਕੇਅਰ ਮੀਟਰ ਦੇ ਵਿੱਚ ਕੱਢਦੇ ਹਾਂ ਜੀ, ਤਾਂ ਇੱਕ ਏਕੜ ਦੇ ਵਿੱਚ 4000 ਸਕੇਅਰ ਮੀਟਰ ਹੁੰਦੇ ਨੇ। ਅਸੀਂ 4000 ਨਾਲ ਜਦੋਂ ਅਸੀਂ ਗੁਣਾ ਕਰਾਂਗੇ ਤਕਰੀਬਨ ਦੇ ਵਿੱਚ ਇਹਦਾ ਅਸੀਂ ਮਿਨੀਮਮ ਪੋਟੈਂਸ਼ੀਅਲ ਹੈ ਇਸ ਵੇਲੇ 520 ਕੁਇੰਟਲ ਦਾ ਝਾੜ ਹੈ ਪੂਰੇ ਏਕੜ ਦੇ ਵਿੱਚ, ਅਗਰ ਇਹਨੂੰ ਅਸੀਂ ਇਕੱਠਾ ਵੱਢਦੇ ਹਾਂ ਅੱਜ ਹੀ ਜੀ ਜੀ। ਸੋ 520 ਕੁਇੰਟਲ ਇੱਕ ਕਹਿਣ ਨੂੰ ਹੁੰਦਾ ਹੈ, ਔਰ ਈਵਨ 70 ਡੇਜ਼ ਦੇ ਵਿੱਚ 70 ਦਿਨ ਦੇ ਵਿੱਚ ਅਗਰ ਅਸੀਂ 520 ਕੁਇੰਟਲ ਝਾੜ ਸਾਨੂੰ ਆ ਰਿਹਾ, ਤਾਂ ਤੁਸੀਂ ਦੇਖ ਸਕਦੇ ਹੋ ਅੱਜ ਦੀ ਡੇਟ ਦੇ ਵਿੱਚ ਇਦੋਂ ਵੱਡਾ ਵਰਦਾਨ ਕੋਈ ਜ਼ਿਮੀਦਾਰ ਲਈ ਨਹੀਂ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਤੂੜੀ ਦੀ ਅਸੀਂ ਦੇਖ ਰਹੇ ਹਾਂ, ਅੱਜ ਤੂੜੀ ਅਸੀਂ 900 ਰੁਪਇਆ ਕੁਇੰਟਲ ਸਾਨੂੰ ਮਿਲ ਨਹੀਂ ਰਹੀ ਜੀ, 1200 1400 ਰੁਪਇਆ ਕੁਇੰਟਲ ਤੂੜੀ ਜਿਹਦੇ ਵਿੱਚ ਕੁਛ ਨਹੀਂ ਹੈ। ਔਰ ਇਹ ਅਸੀਂ ਅਗਰ ਜ਼ਿਮੀਦਾਰ ਦਾ ਦੇਖੀਏ, ਅਗਰ ਸਪੋਜ਼ ਕਰੋ ਇਹ 4 ਰੁਪਏ ਕਿਲੋ ਵੀ ਹੋਏ ਤੂੜੀ, 9 ਰੁਪਏ ਕਿਲੋ ਅਗਰ 4 ਰੁਪਏ ਵੀ ਹੋਏਗੀ, ਤਾਂ ਇਹ 2 ਲੱਖ ਰੁਪਏ ਦੀ ਫਸਲ ਹੈ ਇੱਕ ਏਕੜ ਦੇ ਵਿੱਚੋਂ ਅੱਜ ਜ਼ਿਮੀਦਾਰ ਦੀ। ਸੋ ਅੱਜ ਸਮੇਂ ਦੀ ਮੰਗ ਹੈ ਕਿ ਅਗਰ ਅਸੀਂ ਚਾਰਾ ਜੋ ਐਡਵਾਂਟਾ ਦਾ ਮਤਲਬ ਐਡਵਾਂਟਾ ਨੇ ਤਹੀਆ ਕੀਤਾ ਹੋਇਆ ਹੈ ਕਿ ਕੁਆਲਿਟੀ ਭਰਿਆ ਚਾਰਾ, ਵਜਨ ਤਾਂ ਮਿਲੇਗਾ ਹੀ ਮਿਲੇਗਾ, ਉਸ ਤੋਂ ਬਾਅਦ ਕੁਆਲਿਟੀ ਐਸੀ ਹੋਏਗੀ ਕਿ ਪਸ਼ੂ ਪੂਰਾ ਖਾਏਗਾ ਪੂਰਾ ਪਚਾਏਗਾ। ਔਰ ਇਹਦੇ ਵਿੱਚ ਮੇਗਾ ਸਵੀਟ ਦੀ ਤੁਸੀਂ ਗੱਲ ਕੀਤੀ ਹੈ, ਜ਼ਿਮੀਦਾਰਾਂ ਦੇ ਬਹੁਤ ਬਹੁਤ ਸਵਾਲ ਵੀ ਸੀ ਕਿ ਇਹਨੂੰ ਪਸ਼ੂ ਕਿਸ ਤਰ੍ਹਾਂ ਖਾਏਗਾ ਕਿਉਂ ਖਾਏਗਾ। ਮੈਂ ਇੱਕ ਵਾਰੀ ਫਿਰ ਸਾਰੇ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ ਅਬ ਤੁਹਾਡੇ ਮਾਧਿਅਮ ਦੇ ਥਰੂ ਕਿ ਇਹ ਜਿਹੜੀ ਮੇਗਾ ਸਵੀਟ ਜਵਾਰ ਹੈ ਇਹ ਸਵੀਟ ਸੌਰਗਮ ਹੈ, ਮਿੱਠੀ ਜਵਾਰ ਹੈ, ਅਸੀਂ ਕਹਿੰਦੇ ਹਾਂ ਗੰਨੇ ਵਰਗੀ ਮਿੱਠੀ ਜਵਾਰ ਹੈ। ਇਹਦੇ 'ਚ ਜਿਹੜਾ ਬ੍ਰਿਕਸ ਲੈਵਲ ਹੈ ਜਿਹੜੀ ਮਿਠਾਸ ਦੀ ਮਾਤਰਾ ਹੈ, ਉਹ ਜਦੋਂ 90 ਦਿਨ ਦੀ ਫਸਲ ਹੋ ਜਾਏਗੀ ਉਹ ਤਕਰੀਬਨ ਇਹਦੇ 'ਚ ਮਿਠਾਸ ਦੀ ਮਾਤਰਾ 16% ਤੱਕ ਜਾਏਗੀ। ਗੰਨੇ ਵਿੱਚ ਮਿਠਾਸ ਦੀ ਮਾਤਰਾ ਜਿਹਦੇ ਤੋਂ ਅਸੀਂ ਚੀਨੀ ਬਣਾਉਂਦੇ ਹਾਂ, ਖੰਡ ਬਣਦੀ ਹੈ, ਉਹਦੇ 'ਚ 22% ਬ੍ਰਿਕਸ ਦੀ ਮਾਤਰਾ ਹੁੰਦੀ ਹੈ, ਔਰ ਉਹ ਬ੍ਰਿਕਸ ਦੀ ਮਾਤਰਾ ਬਣਦੀ ਜਾ ਕੇ 6 ਤੋਂ 8 ਮਹੀਨੇ ਦੇ ਵਿੱਚ। ਤੁਸੀਂ ਸਮਝ ਸਕਦੇ ਹੋ ਕਿ ਅਗਰ ਇਹ 16% ਬ੍ਰਿਕਸ ਦੀ ਮਾਤਰਾ 90 ਦਿਨ 'ਚ ਬਣੇਗੀ ਤਾਂ ਪਸ਼ੂ ਦਾ ਕਿਸ ਤਰ੍ਹਾਂ ਐਨਰਜੀ ਦੇਗੀ, ਪਸ਼ੂ ਨੂੰ ਕਿਸ ਤਰ੍ਹਾਂ ਇੰਸਟੈਂਟ ਸ਼ਾਮ ਨੂੰ ਦੁੱਧ ਵਧਾਏਗੀ। ਸਰ ਇੱਕ ਗੱਲ ਤੁਸੀਂ ਕਿਹਾ ਵੀ ਤੂੜੀ ਦੇ ਵਿੱਚ ਕੁਛ ਹੈ ਨਹੀਂ, ਇਹਦੇ ਵਿੱਚ ਮਿਠਾਸ ਤਾਂ ਹੋ ਗਿਆ। ਯੈਸ, ਉਸ ਤੋਂ ਇਲਾਵਾ ਕੀ ਹੈ ਉਹਦੇ ਵਿੱਚ, ਇਲਾਵਾ ਕੀ ਹੈ, ਹੋਰ ਕੀ ਹੈ ਇਹਦੇ ਵਿੱਚ? ਇਹਦੇ 'ਚ ਡਰਾਈ ਮੈਟਰ ਦੀ ਗੱਲ ਕਰਾਂਗੇ ਜੀ, ਡਰਾਈ ਮੈਟਰ ਪੂਰਾ ਹੈ, ਐਨਰਜੀ ਪੂਰੀ ਹੈ, ਜਿਹੜੇ ਮਿਨਰਲਸ ਵਿਟਾਮਿਨ ਚਾਹੀਦੇ ਨੇ ਉਹ ਪੂਰੇ ਨੇ, ਜੂਸ ਦੀ ਮਾਤਰਾ ਹੈ ਔਰ ਡਰਾਈ ਮੈਟਰ ਪੂਰਾ ਹੈ, ਤਾਂ ਜੋ ਪਸ਼ੂ ਦਾ ਜਿਹੜਾ ਹੈ ਜੋ ਉਸਦੀ ਖੁਰਾਕ ਹੈ ਇਹਨੂੰ ਅਸੀਂ ਕਹਿੰਦੇ ਕਿ 35-40 ਕਿਲੋ ਅਗਰ ਰੋਜ਼ ਪਸ਼ੂ ਨੂੰ ਖਿਲਾਵਾਂਗੇ, 20-15 ਲੀਟਰ ਤੋਂ ਜਿਹੜਾ ਜਿਹੜਾ ਦੁੱਧ ਦਿੰਦਾ ਹੈ ਪਸ਼ੂ, ਉਹਨੂੰ ਖਲ ਫੀਡ ਦਿਖਾਉਣ ਦੀ ਲੋੜ ਹੀ ਨਹੀਂ, ਇਹਦੇ ਵਿੱਚ ਸਭ ਕੁਛ ਮਿਲੇਗਾ। ਇਹ ਇੱਕ ਗੱਲ ਸਰ ਹੋਰ, ਇਹ ਵਾਢਾਂ ਵਾਲਾ ਮੇਗਾ ਸਵੀਟ ਨੂੰ, ਮੇਗਾ ਸਵੀਟ ਦੀ ਗੱਲ ਕਰਾਂਗੇ ਜਾਂ ਸ਼ੂਗਰ ਗੇਸ ਦੀ ਗੱਲ ਕਰਾਂਗੇ, ਮੇਗਾ ਸਵੀਟ ਤੁਹਾਡੇ ਸਾਹਮਣੇ ਖੜੀ ਹੈ, ਇਹਦੇ ਵਿੱਚ ਇਹਨੂੰ ਅਸੀਂ ਬਾੜ ਨਹੀਂ ਕਹਿੰਦੇ, ਸਿੰਗਲ ਕਟਾਈ ਵਾਸਤੇ ਕਹਿੰਦੇ ਹਾਂ ਜੀ। ਸਿੰਗਲ ਕਟਾਈ ਤੁਸੀਂ ਜਿਸ ਤਰ੍ਹਾਂ ਇਹਨਾਂ ਜ਼ਿਮੀਦਾਰ ਵੀਰ ਨੇ 60 ਦਿਨ ਦੀ ਸ਼ੁਰੂ 45-40 ਦਿਨ ਦੀ ਕਹਿ ਰਹੇ ਸੀ ਅਸੀਂ ਸ਼ੁਰੂ ਕਰਤੀ ਹੈ, ਅਸੀਂ ਇਹਨੂੰ ਕਹਿੰਦੇ ਕਿ 55-60 ਦਿਨ ਦੀ ਸ਼ੁਰੂ ਕਰੋ, 120 ਦਿਨ ਤੱਕ ਲੈ ਕੇ ਜਾਓ, 130 ਦਿਨ ਤੱਕ ਲੈ ਕੇ ਜਾਓ, ਯਾਨੀ ਕਿ 2.5 ਮਹੀਨੇ ਤੱਕ ਇਹਨੂੰ ਤੁਸੀਂ ਚਲਾ ਸਕਦੇ ਹੋ, ਉੱਪਰ ਤੋਂ ਲੈ ਕੇ ਨੀਚੇ ਤੱਕ ਹਰੀ ਰਹੇਗੀ, 14-15 ਫੁੱਟ ਤੱਕ ਤੁਹਾਨੂੰ ਕੱਦ ਮਿਲੇਗਾ ਹੁਣ ਦੀ ਬਿਜਾਈ ਦਾ ਵੀ। ਹੁਣ ਤੁਸੀਂ ਅਗਰ ਜ਼ਿਮੀਦਾਰ ਜਿਹੜੇ ਵੀਰ ਬੀਜਣਗੇ ਮੇਗਾ ਸਵੀਟ ਨੂੰ, ਸਪੋਜ਼ ਕਰੋ ਅੱਜ ਮਈ ਖਤਮ ਹੋ ਗਿਆ, ਜੂਨ 10 ਨੂੰ ਬੀਜੀ ਉਹਨੇ ਜਾਂ 1 ਜੂਨ ਨੂੰ ਬੀਜੀ ਹੈ, ਜੂਨ, ਜੁਲਾਈ, ਅਗਸਤ, ਸਪਟੰਬਰ, ਅਕਤੂਬਰ ਲਾਸਟ ਤੱਕ ਇਹ ਜ਼ਿਮੀਦਾਰ ਵੀਰ ਇਹਦਾ ਚਾਰਾ ਪਸ਼ੂ ਨੂੰ ਪਾ ਸਕਦੇ ਨੇ। ਅਤੇ ਸਰ ਇੱਕ ਤਾਂ ਹੋ ਗਿਆ ਇਹ ਬੀਜਣ ਦਾ, ਬੀਜੇ 99 ਮਹੀਨੇ ਤੱਕ ਜਾਂਦੀ ਹੈ, ਬੀਜੇ ਇਹੀ ਬੀਜਣਾ ਹੋਵੇ ਤਾਂ 99 ਮਹੀਨੇ ਤੱਕ ਬੀਜੇ ਬੰਦਾ? ਸਾਡੇ ਐਡਵਾਂਟਾ ਦੇ ਜਿੰਨੇ ਵੀ ਚਾਰੇ ਨੇ ਨਿਊਟਰੀਫੀਡ ਤੋਂ ਲੈ ਕੇ ਸ਼ੂਗਰ ਗੇਸ, ਮੇਗਾ ਸਵੀਟ, ਇਹ ਅਸੀਂ ਜਨਵਰੀ ਆਪਣੇ ਫਰਵਰੀ ਤੋਂ ਲੈ ਕੇ ਅਗਸਤ 15 ਤੱਕ ਇਹਦੀ ਬਿਜਾਈ ਕਰ ਸਕਦੇ ਹਾਂ। ਹੋਊਗਾ, ਪੂਰਾ ਵਧੀਆ ਹੋਊਗਾ? ਬਿਲਕੁਲ ਹੋਏਗਾ, ਇਹਦੀ ਇੱਕੋ ਹੀ ਕਟਾਈ ਹੈ, 15 ਅਗਸਤ ਦੀ ਜਿਹੜੀ ਬਿਜਾਈ ਹੈ ਉਹ ਵੀ ਤੁਸੀਂ 3-4 ਮਹੀਨੇ ਗਿਣ ਲਓ, ਉਹ ਤੁਹਾਨੂੰ ਨਵੰਬਰ ਲਾਸਟ ਦਸੰਬਰ 15 ਤੱਕ ਇਹਦਾ ਚਾਰਾ ਮਿਲੇਗਾ, ਸਿਆਲਾਂ ਤੱਕ ਜਾਏਗਾ। ਉਸ ਤੋਂ ਬਾਅਦ ਆਪਣਾ ਮੱਖਣ ਘਾਹ ਸ਼ੁਰੂ ਹੋ ਜਾਏਗਾ, ਉਹਦੀ ਬਿਜਾਈ ਸ਼ੁਰੂ ਹੋ ਜਾਏਗੀ ਅਕਤੂਬਰ ਦੇ ਵਿੱਚ, ਅਤੇ ਉਹ ਜਿਹੜਾ ਹੈ 45 ਦਿਨ ਦਾ ਆਪਣੀ ਉਹਦੀ ਕਟਾਈ ਸਟਾਰਟ ਹੋ ਜਾਏਗੀ, ਇਹ ਖਤਮ ਹੋ ਜਾਏਗਾ। ਅਤੇ ਬੀਜ ਕਿੰਨਾ ਪੈਂਦਾ ਜੀ, ਇਹਦਾ ਬੀਜ ਕਿੰਨਾ ਪੈਂਦਾ ਕਨਾਲ 'ਚ? ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਕਿ ਅਸੀਂ
एक किलो कनाल का बीज पाया जी, असी यदा 6 किलो एकड़ का बीज कहने हैं, यानी कि 800-900 ग्राम ही बीज एकड़ का कहने हैं, पर जिमीदार भीर 1 किलो कनाल का बीज पा आते हैं। 8 किलो किले का, 8 किलो एकड़ का जी, 8 किलो किले का पै जाता, 8 किलो किले का पै के यह 520 क्वांटल घट तो घट कह सकते हैं। वैसे अपने वाले हिसाब ना तो ये 500 है ना, अपने अपने वाले हिसाब ना तो जो तो ग्रामा च किया तो 300 ग्राम उपर सीगा, हाँ, स्क्वायर मीटर चो 13 किलो ते 300 ग्राम सीगा, हाँ, एक किले च 4000 स्क्वायर मीटर होंगे जी, तो मोटा मोटा देखिए 530 क्वांटल 532 क्वांटल 532 क्वांटल हो गया जी, जेड़ा झाड़ हो गया 70 दिन के उत्ते 532 हो गया सीगा झाड़ हो गया जी। ये मैं एक चीज ऐड करा सारे किसान वीर जी, एक चीज हो ऐड कर दा अगे अगे, जिम्मे हम गर्मी बढ़ रही है जी, ह्यूमिडिटी आएगी जी, तो पशु का दुध सुकता है या नहीं सुकता जी, सुकता है ना जी, किन्ना किन्ना दुध सुक जाता है पशु का, जे ये चारा तुहाडे कोल उस टाइम ते अवेलेबल है जी, ये पशु नूं ये चारा तुसीं चराओगे असी गरंटी नाल कहने हैं पशु का दुध नहीं सुकेगा जी। पशु दी हर कमी नूं पूरा करनगे, हीट स्ट्रेस तो बचांदा है। और हुण तुहाडे सामने जिहड़ा है कि जिमीदार भरा ऑटोमेटिक तुसीं दिखाओगे भी, साडी टीम ने अपना इंतजाम किया, जिमीदार वीर ने इंतजाम किया कि उह कुल्हाड़ी लाण दा, मैनूं याद है इक अपनी वीडियो होई सी बहुत पुरानी, हांजी हांजी, सारी दुनिया नूं सारे जिमीदार भरावां नूं। मैं तुहानूं दर्शकां नूं दसना चाहुंदा कि जदों जिहड़ा ब्रिक्स मिठास हुंदी है ना, इहदी गन्ना जदों मतलब आपां वढणा स्टार्ट कर ਦੇ ਤਾਂ 18% ਤੋਂ ਵੱਢਣਾ ਸਟਾਰਟ ਕਰ ਦਿੰਦੇ ਹਾਂ 22% ਤੱਕ, ਹਾਂਜੀ 18% ਤੋਂ ਆਪਾਂ ਗੰਨੇ 'ਚੋਂ ਗੁੜ ਬਣਨ ਲੱਗ ਜਾਂਦਾ ਤੇ 16 ਰਹਿ ਗਿਆ ਜੀ ਮੇਰੇ ਹਿਸਾਬ ਨਾਲ, ਮਾੜਾ ਜਿਹਾ ਜ਼ੋਰ ਮਾਰੋ ਤਾਂ ਗੁੜ ਵੀ ਬਣਾ ਲਿਆ ਕਰਾਂਗੇ ਅਸੀਂ, ਪ੍ਰੈਕਟੀਕਲੀ ਇਹਦਾ ਗੁੜ ਤੋਂ ਬਾਅਦ ਕੋਈ ਹੋਰ ਵੀ ਬਣ ਜਾ ਕਰੂ, ਬਣੇਗਾ ਸਾਡੀ ਖੋਜ ਚੱਲ ਰਹੀ ਹੈ ਇਹਦੇ ਤੇ ਜੀ, ਬਹੁਤ ਵੱਡੀਆਂ ਕੰਪਨੀਆਂ ਨਾਲ ਟਾਈ ਅਪ ਚੱਲ ਰਿਹਾ ਸਾਡਾ ਜੀ, ਇਹਦੇ ਤੋਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਗੁੜ ਬਣ ਸਕਦਾ, ਚੀਨੀ ਵੀ ਬਣੇਗੀ ਜੀ, ਗੁੜ ਬਣ ਸਕਦਾ ਇਹਦਾ ਜੀ, ਔਰ ਇਹਦੇ ਤੋਂ ਅਸੀਂ ਇਥੇਨੋਲ ਵੀ ਬਣਾਵਾਂਗੇ, ਮੁੜ ਕੇ ਆਪਾਂ ਗੱਡੀਆਂ ਵੀ ਚਲਾਇਆ ਕਰਾਂਗੇ ਤੋਂ, ਯੈਸ ਉਹ ਵੀ ਚੱਲ ਰਿਹਾ ਹੈ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਐਡਵਾਂਟਾ ਕੀ ਕਰ ਰਹੀ ਹੈ ਨਾ, ਐਡਵਾਂਟਾ ਪੂਰੇ ਵਿਸ਼ਵ ਪੱਧਰ 'ਤੇ ਚਾਰਿਆਂ 'ਤੇ ਆਪਾਂ ਕਹਿ ਸਕਦੇ ਹਾਂ ਕਿ ਖੋਜ ਕਰਦੀ ਹੈ, ਕੰਪਨੀ ਇਕੱਲੇ ਬੀਜ ਵੇਚਦੀ ਨਹੀਂ ਖੋਜ ਕਰਦੀ ਹੈ, ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਸੋਧ ਕਰਦੀ ਆ ਸਮੇਂ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਸਮਾਂ ਬਹੁਤ ਤੇਜ਼ੀ ਨਾਲ ਅੱਗੇ ਨੂੰ ਚੱਲ ਰਿਹਾ, ਇਹ ਕਹਿ ਸਕਦੇ ਹਾਂ ਕਿ ਇਕੱਲਾ ਸਮੇਂ ਨਾਲ ਰਲਣ ਦੀ ਕੋਸ਼ਿਸ਼ ਨਹੀਂ, ਕੋਸ਼ਿਸ਼ ਰਹਿੰਦੀ ਇਹਨਾਂ ਦੀ ਕਿ ਆਪਣੇ ਕਸਟਮਰਾਂ ਨੂੰ ਗਾਹਕਾਂ ਨੂੰ ਵੀ ਸਮੇਂ ਦੇ ਨਾਲ ਰਲਾਇਆ ਜਾਵੇ। ਅਸਲ ਦੇ ਵਿੱਚ ਸਮਾਂ ਸਭ ਤੋਂ ਤਕੜਾ ਦੜਾਕ ਆ, ਸਭ ਤੋਂ ਤਕੜਾ ਭਲਵਾਨ ਆ, ਤਕੜਿਆਂ ਤਕੜਿਆਂ ਨੂੰ ਢਾਹ ਲੈਂਦਾ, ਜਿਹੜਾ ਇਹਦੇ ਨਾਲ ਲੜਦਾ ਰਹੇ ਉਹੀ ਤਕੜਾ ਹੁੰਦਾ। ਅਤੇ ਮਾੜਾ ਜਿਹਾ ਜੀ ਆਪਾਂ ਫਿਰ ਕੁਲਾੜੀ ਵਾਲੇ ਪਾਸੇ ਨੂੰ ਚੱਲੀਏ ਜ਼ਰੂਰ, ਅਤੇ ਨਾਲੇ ਆਪਾਂ ਕਿਸਾਨ ਵੀਰਾਂ ਦੇ, ਮੈਂ ਕਹਿੰਦਾ ਕਿ ਕਿਸਾਨ ਵੀਰਾਂ ਦੇ ਵੀ ਰਿਵਿਊ ਲਈਏ ਕਿ ਉਹਨਾਂ ਨੂੰ ਚਾਰਾ ਕਿਹੋ ਜਿਹਾ ਲੱਗਿਆ, ਅਤੇ ਸਰ ਇੱਕ ਕੋਈ ਸੁਨੇਹਾ ਕੋਈ ਦੇਣ ਵਾਲਾ ਹੋਵੇ ਆਪਣਾ। ਹਾਂਜੀ ਹਾਂਜੀ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਮਤਲਬ ਕਿਸਾਨ ਵੀਰਾਂ ਦੀ ਹਾਲੇ ਵੀ ਚਾਰੇ ਦੀ ਬਿਜਾਈ ਚੱਲਦੀ ਹੈ ਜੀ, ਅਤੇ ਹਾਲੇ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਲੇਟ ਨਹੀਂ ਹੋਏ ਜੀ, ਇਹ ਇਹੋ ਜਿਹਾ ਚਾਰਾ ਹੈ ਜਿਹੜਾ ਫਰਵਰੀ ਲਾਸਟ ਤੋਂ ਲੈ ਕੇ ਸਤੰਬਰ ਫਸਟ ਵੀਕ ਤੱਕ ਵੀ ਇਹਦੀ ਬਿਜਾਈ ਕਰ ਸਕਦੇ ਹਾਂ ਆਪਾਂ, ਚੱਲਦੀ ਹੈ ਤਾਂ ਹਾਲੇ ਜੋ ਵੀ ਪੱਕੇ ਚਾਰੇ ਕਿਸਾਨਾਂ ਨੇ ਬੀਜਣੇ ਹੈ, ਕਿਉਂਕਿ ਹੁਣ ਤੱਕ ਜਿਹੜੀ ਬਿਜਾਈ ਹੋਈ ਸੀ ਉਹ ਕੱਚੇ ਚਾਰਿਆਂ ਦੀ ਹੋਈ ਸੀ, ਹੁਣ ਪੱਕੇ ਚਾਰਿਆਂ ਦੀ ਬਿਜਾਈ ਜੂਨ ਤੋਂ ਅੱਗੇ ਹੁੰਦੀ ਹੈ, ਤਾਂ ਪੱਕੇ ਚਾਰਿਆਂ ਦੇ ਲਈ ਇਹ ਬੈਸਟ ਸੂਟੇਬਲ ਵਰਾਇਟੀ ਹੈ, ਤਾਂ ਬੇਨਤੀ ਹੈ ਸਾਰੇ ਕਿਸਾਨ ਵੀਰਾਂ ਨੂੰ ਇਹ ਚਾਰਾ ਲਗਾਉਣ ਅਤੇ ਫਾਇਦਾ ਉਠਾਉਣ। ਥੈਂਕ ਯੂ। ਅਤੇ ਮੈਂ ਕਿਸਾਨ ਵੀਰਾਂ ਤੋਂ ਜਿੰਨਾ ਕੁ ਪੁੱਛਿਆ ਸੀ, ਬਾਈ ਜੀ ਤੁਹਾਡੇ ਤੁਹਾਡਾ ਲਾਇਆ ਹੋਇਆ ਇੰਨਾ, ਇਹ ਅੱਜ 61 ਦਿਨ ਦਾ ਹੋ ਗਿਆ? ਲੈ ਵੀ ਚਾਚੇ ਤੋਂ ਪੁੱਛਦੇ ਆ, ਚਾਚਾ ਪੀਤਾ? ਹਾਂ ਪੀਤਾ।
ਕਿਵੇਂ ਲੱਗਿਆ? ਮੁੰਡਾ ਠੀਕ ਆ, ਥੋੜਾ ਜਿਹਾ ਕੱਚਾ ਰਹਿ ਗਿਆ। ਕੱਚਾ ਹਜੇ 70 ਦਿਨਾਂ ਦਾ? ਹਾਂ 70 ਦਿਨਾਂ ਦਾ। ਜੇ ਗੰਨਾ ਵੀ ਆਪਾਂ ਕੱਚਾ ਖਾਈਏ ਥੋੜਾ ਜਿਹਾ ਕੱਚੇ ਪਾਣ ਵਾਲਾ ਹੁੰਦਾ ਹੈ ਹਜੇ, ਹਨਾ? 90 ਦਿਨਾਂ ਤੇ ਜਮਾ ਮਿੱਠਾ ਹੋ ਜਾਂਦਾ। ਜੂਬਦੀ ਜੂਬਦੀ ਪਹਿਲਾਂ ਸ਼ੁਰੂ ਕੋਈ ਬਣ ਜੂਪਣ ਲੱਗੇ ਉਹ ਜੀ ਹੈ। ਹੈ ਗੰਨੇ ਵਾਲਾ ਸਵਾਦ ਜੀ, ਹਨਾ? ਹੈ ਸਵਾਦ ਹੋਈ ਆ ਜਿਵੇਂ ਗੰਨਾ ਕੱਚਾ ਕੱਚਾ ਪਾ ਜੂਬ ਕੇ ਨਾ ਪੂਰਾ ਫੈ ਜੇ ਜੀ। ਹਜੇ 70 ਦਿਨ ਦਾ ਨਾ, 90 ਦਿਨ ਤੇ ਪੱਕ ਜੂ ਗੰਨਾ, ਉਦੋਂ ਗੁੜ ਬਣਾਇਆ ਕਰਾਂਗੇ। ਲਓ ਵੀ ਤੁਹਾਨੂੰ ਇਹ ਮੈਂ ਐਡਵਾਂਟਾ ਦਾ ਮੈਗਾ ਸਵੀਟ ਬੀਜ ਦਿਖਾਇਆ, ਮੈਗਾ ਸਵੀਟ। ਇਹਦਾ ਮੈਂ ਤੁਹਾਨੂੰ ਇੱਕ ਕਿਸਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਹੈਗਾ ਇਹਨੂੰ ਤੁਸੀਂ 60 ਤੋਂ 70 ਦਿਨਾਂ ਤੋਂ ਵੱਢਣ ਲੱਗ ਸਕਦੇ ਹਾਂ। 120 ਦਿਨਾਂ ਤੱਕ ਇਹ ਹਰਾ ਰਹੂਗਾ, ਇਹਦੀ ਦੁੰਬੀ ਨਹੀਂ ਆਉਣੀ, ਇਹ ਐਵੇਂ ਹਰਾ ਰਹੂਗਾ। ਇਹਨੂੰ ਤੁਸੀਂ ਵੱਢ ਸਕਦੇ ਹਾਂ, ਇਹਨੂੰ ਤੁਸੀਂ ਪਾਉਣਾ ਵੱਢ ਕੇ, ਜਿਹੜਾ ਆਪਾਂ ਨਿੱਤ ਵੱਢ ਕੇ ਪਾਉਂਦੇ ਨੇ ਉਸ 'ਤੇ। ਪਰ ਜੇ ਤੁਸੀਂ ਅਚਾਰ ਪਾਉਣਾ ਤਾਂ ਜਿਹਨੂੰ ਸਾਇਲੇਜ ਕਹਿ ਦਿੰਦੇ ਆ ਉਹ ਪਾਉਣਾ, ਤਾਂ ਉਹਦੇ ਲਈ ਤੁਹਾਨੂੰ ਬਰਕਾਈ ਸਾਰਗੋ, ਆਪਾਂ ਇੱਕ ਐਡਵਾਂਟਾ ਦੀ ਵੀਡੀਓ ਕੀਤੀ ਸੀ ਬਰਕਾਈ ਸਾਰਗੋ, ਉਹ ਹੈਗਾ। ਉਹਨੂੰ ਵੀ ਹਜੇ ਅਗਸਤ ਤੱਕ ਆਪਾਂ ਬੀਜ ਸਕਦੇ ਹਾਂ, ਇਹਨੂੰ ਵੀ ਆਪਾਂ ਅਗਸਤ ਤੱਕ ਬੀਜ ਸਕਦੇ ਹਾਂ। ਜਿਹੜੇ ਸੱਜਣ ਨੇ ਬੀਜਣਾ ਤਾਂ ਹੁਣ ਵੀ ਉਹ ਐਡਵਾਂਟਾ ਦਾ ਮੈਗਾ ਸਵੀਟ ਆ ਜਿਹੜਾ ਉਹ ਮੰਗ ਸਕਦਾ, ਆਪਣੇ ਨਜ਼ਦੀਕ ਦੇ ਡੀਲਰ ਤੋਂ ਮੰਗ ਸਕਦਾ। ਤੁਹਾਨੂੰ ਜੇ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਆ, ਉਹਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਕਾਫੀ ਸਾਰੇ ਨੰਬਰ ਦਿੱਤੇ ਹੋਏ ਆ, ਉਹ 'ਤੇ ਤੁਸੀਂ ਇਨਕੁਆਇਰੀ ਕਰ ਸਕਦੇ ਆ। ਜਿਉਂਦੇ ਰਹੋ।